ਸਾਮਨੇਕਮ ਭਰਾਰੀ ਕੀ ਹਾਲ ਚਾਲ ਨੇ? ਠੀਕ ਠਾਕ। 2026 23 ਤਰੀਕ ਦੀ ਭਰਾਰੀ ਵੀਡੀਓ 26 ਪੱਠੀਆਂ ਪੱਠੇ ਭਾਈ ਉਹਨਾਂ ਵਾਸਤੇ ਲੈ ਹਾਜ਼ਰ ਆਏ। ਲੋਕੇਸ਼ਨ ਕਸੂਰ ਕਾਰਗੋ ਆਲਫਕਸਾਂ ਨੌ ਭਰਾਰੀ ਸ਼ੌਪ ਕਰ ਲਓ। ਜੈਸ ਕਿਸੇ ਭਰਾ ਦੀ ਸਮਝ ਚਾਹੁੰਦੇ ਉਹ ਭਾਈ ਰਾਬਤਾ ਕਰ ਲੈਣਾ। ਚਸਕਾ ਪਾਰਟੀ ਪੇਜ ਕਾਰਗੋ ਆਲਫਕਸਾਂ ਮਾਸ਼ਾਅੱਲਾ ਇੱਕ ਤੇ ਇੱਕ ਨਜਾਬ ਪੱਠੀ ਪੱਠਾ ਜੈਸ ਕਿਸੇ ਭਰਾ ਕੋਲ ਜਾਣਗੇ ਅੱਛਾ ਲੱਗਦਾ ਯਾਦ ਕਰੇ। ਲੋਕੇਸ਼ਨ ਕਸੂਰ ਨੌ ਭਰਾ ਦੀ ਸ਼ੌਪ ਕਰ ਲਓ। ਜੈਸ ਕਿਸੇ ਭਰਾ ਦੀ ਸਮਝ ਚਾਹੁੰਦੇ ਹੋ ਵੀ ਰਾਬਤਾ ਕਰ ਲਓ। ਨੌ ਭਰਾ ਦੀ ਸ਼ੌਪ ਕਰ ਲਓ। ਜੈਸ ਕਿਸੇ ਭਰਾ ਦੀ ਸਮਝ ਚਾਹੁੰਦੇ ਹੋ ਵੀ ਰਾਬਤਾ ਕਰ ਲੈਣਾ। 26 ਪੱਠੀਆਂ ਪੱਠੇ ਭਰਾ ਦੀ ਇੱਕ ਤੇ ਇੱਕ ਨੇ ਯਾਦ ਵੀ